फिर कोई सबसक्राइबर कह दिता साढ़े को जी जगह नहीं हैगी, जी जगह नहीं हैगी दोस्तों वह भी तो प्रबंध है ना, तो बिना जगह तो ही आप सारी चीज़ा जी हवा के बेची ने। बाकी कोई खर्चे की गल करिए, एडा खर्चा नहीं, तुम्हें देखो आ पाइप किसी कबाड़ी को मिल जाएंगे वो खाली बोतलों पैपसी दियाँ तुम्हें कितों हर जगह मिल सकदियाँ। जे आप कपां दे लसन की गल की तो वह भी तो तुम कप जिते विआह शादी का जिते होके हटती है। जे आप एक दोस्तों गल मैं एक कहांगा कि शौक तो जरा शर्म दा कोई मेल नहीं हुंदा, जे शौक है तो शर्म छड़नी पैनी है। तो सानू मैनू कई बार हुंदा जिवें कोई विआह शादी जां साडे आंढ गुआंढ होके हटिया हुंदा, मैनू दोस्तों कोई शर्म नहीं हुंदी, मैं उत्थों जिहड़ा वेस्ट मटीरियल कलैक्ट कर लैंदा उहनू दुबारा आपां रीयूजेबल कर लैंदे आ। स्वागत है तुहाडा साडे टैरिस किचन गार्डन दे विच। दोस्तों बड़े दिन हो गए सी वीडियो आप कोई गार्डन के रिगार्डिंग नहीं पाई अपने पंजाबी चैनल के उपर, साढ़े हिंदी वाले चैनल ग्रीन लाइफ डायरीज़ में आप अक्सर वीडियो पाने रहने। सो दोस्तों आओ तुहानू थोड़ा जिहा असी कुछ चेंजस किए, हाँ जी उहदा ओवरव्यू दिखाइए। आओ जी तुहानू पहलां दिखाउने आ साडे सामने जिहड़ी असी एक दीवार इत्थे कीती सी जिथे आप भिंडियां लाईआं सी। दोस्तों असी की किया है कि गार्डन थोड़ा जिहा वड्डा कर दिता, मैं पहली वीडियो में भी गल की सी इनू दीवार नूं असी नीवा कर दिता। उस दोस्तों गल ये हो जाती है कि जिहड़ा पिछले एरिया दिसदा नहीं सी ते इनू आपां थोड़ा नीवा कर दिता। ये अपनियां भिंडियां सी इत्थे जिहड़ियां वाधू लथण लग पईआं। मेन जिहड़ी गल सी कि इत्थे असी मक्की लाई सी, उह साडी देदी नहीं, सानूं शौक हुंदा कि मक्की दिखाई जावे, इह साडे हुण छल्लियां। हां जी साडी मक्की नहीं सी वी दिसदी किसे नूं ते उह की कह सकदे आपां मक्की दिखाउण लई कंध ढाती। छेती नवी वीडियो बनाईए पाईए इधर। दोस्तों असि एक मिनट मैं पहले दस दिना इधर असि की करना है, फ्रेम असि लोहे का सामने तुहानू शायद दिसदा होवे बना लिया, वह फ्रेम आपां इत्थे टिकावांगे दोस्तों, इत्थे टका के उहदा ड्यूल बनाया आपां, थले भी गमले उपर भी गमले। जिहड़ा जामनों का बूटा अंबा का बूटा जिहड़ा चल पिया, अंब नूं थोड़ा जिहा झटका लग्गिया पर इह वी जिहड़ी इहदी फोट वी निकल आई इहदी, हैना। ते दवां बैंगन दिखा भी लागो सारे। दोस्तों बिल्कुल असीं कोई भी पेस्टीसाइड दी अज तक वरतों नहीं कीती इहदे विच। आ मिर्चां भी कोलों दिखा दे इक बार। दोस्तों दिखाउण दा साडा मतलब इह हैगा कि असीं कोठे ते इक ट्राई कीती इहनां चीज़ां दी, तुसीं भी ट्राई करो अपने कोठे उपर जां तुहाडे को कोई थल्ले जगह हैगी आ, इहनां चीज़ां नूं पैदा कीता जा सकदा। घट्टो घट्ट अपने टब्बर दी खाण जोगी सब्जी आपां आप पैदा कर लईए विदाउट एनी पेस्टीसाइड, कोई भी दवाई पायां बगैर। ते दमन कह रहा सी मम्मा नूडल बनाओ अज ते कैप्सीकॉर्न रेडी आ, अज इहनां नूं तोड़ के आपां नूडल विच पावांगे। मेन देखो तो टमाटर अपने जिहड़े भी एक आपां जिहड़ी हारवेस्टिंग हो चुकी आ, तो अगली जी पनीरी आप टमाटर दी आ लैंदी, सानू एडे तैयार हुए टमाटर मिल गए नर्सरी चों ते ये चल पे बड़े वधिया। ते अगे जी एक तुहानू साडा जिहड़ा सैटअप दोस्तों दिखदा होना आपां इहदी बाद च गल करांगे, पहलां तुहानू उह दिखाईए। एक ना सानू दोस्तों कमेंट आया सी कि तुसीं जिहड़ी वल्लां दी मैनेजमेंट किद्दां करदे हो, जिद्दां वल्लां दा खलारा पै जांदा, ते सानू सिमरन दस्सेगी इहदे बारे कि वल्लां दा जिहड़ा सारा महकमा भी इहदे कोल आ कि वल्लां किद्दां सैट करनियां सांभणियां ने। हाँ जी जी हाँ जी ਵੱਲਾਂ ਦੇ ਸੈਟਅਪ ਵਾਸਤੇ ਅਸੀਂ ਇੱਕ ਆ ਵੀ ਤਾਣਾ ਵਾਣਾ ਬੁਣਿਆ ਸੀਗਾ, ਪਰ ਉਹ ਛਾਲਾ ਮਾਰ ਮਾਰ ਤਾਂ ਨੂੰ ਹੀ ਜਾਈ ਜਾ ਰਹੀਆਂ ਨੇ ਬਿਲਕੁਲ, ਕਿ ਉਹਨਾਂ ਨੇ ਆਪਣੀ ਜਿਹੜੀ ਗਰੋਥ ਜ਼ਿਆਦਾ ਹੋਣ ਕਾਰਨ ਕਰਕੇ ਉਹ ਥੱਲੇ ਸੈਟਅਪ ਨਹੀਂ ਹੋ ਰਹੀਆਂ, ਇਸ ਲਈ ਅਸੀਂ ਨਵਾਂ ਸੈਟਅਪ ਵੀ ਬਣਾ ਰਹੇ ਹਾਂ ਅਗਲੀ ਸਾਈਡ 'ਤੇ। ਆਹ ਦੇਖੋ ਹਲਵੇ ਲੱਗਣੇ ਸ਼ੁਰੂ ਹੋ ਗਏ ਨੇ, ਖੀਰੇ ਵੀ ਇੱਧਰ ਲੱਗ ਰਹੇ ਨੇ ਬਿਲਕੁਲ, ਅਤੇ ਇਹ ਜ਼ਿਆਦਾ ਨੈੱਟ ਇਹਨਾਂ ਨੇ ਨਾ अपने आप च खिच जे लिया वा। एक दोस्तों साडी जिहड़ी आ प्लानिंग इत्थे हैगी आ, असीं की सोचिया कि आपां इत्थे जिहड़ा एंगल लवा के ते इधर इधर भी एक एंगल ला के दो एंगल ला के आपां तारां बन लैणी, उहदे उपर जिहड़ी रस्सी वल देनी जिद्दां आपां सैटअप बणाया ना वल्लां दा, जिहड़ियां वल्लां जिद्दां आ रामा तोरी आ ना, रामा तोरी नूं हुण अग्गे जाण वास्ते जगह नहीं मिलदी पई, वह आपां जिहड़ा सैटअप बनावांगे वल्लां वास्ते आपां सारे उहदे उपर ही जिहड़ा कर देणा। छेती आपां इहदे बारे तुहानूं अपडेट करांगे। एक दोस्तों नवीं चीज़ जिहड़ी
ਅਸੀਂ ਕ੍ਰੀਏਟਸ ਦੀ ਵਰਤੋਂ ਜਿਹੜੀ ਜ਼ਿਆਦਾ ਸ਼ੁਰੂ ਕਰ ਦਿੱਤੀ ਇਹਨਾਂ ਨੂੰ ਆਪਾਂ ਨਾ ਇਹਨਾਂ ਨੂੰ ਕ੍ਰੀਏਟਿਵ ਵੀ ਕਹਿ ਦਿੰਦੇ ਨੇ ਇਹ ਤੁਹਾਨੂੰ ਦੋਸਤੋ 20 ਜਾਂ 25 ਜਾਂ ਹੱਦੋ ਹੱਦ 30 ਰੁਪਏ ਦੀ ਇੱਕ ਮਿਲ ਜਾਂਦੀ ਆ ਜੇ ਗਮਲਾ ਤੁਸੀਂ ਬਾਜ਼ਾਰ 'ਚ ਲੈਣ ਜਾਓ ਤਾਂ ਗਮਲਾ ਜਿਹੜਾ ਘੱਟੋ ਘੱਟ ਵੀ ਉਹ ਮੇਰੇ ਖਿਆਲ 80-90 ਥੱਲੇ ਨਹੀਂ ਆਉਂਦਾ ਛੋਟਾ ਗਮਲਾ ਹੈ ਨਾ ਹਾਂਜੀ 80 ਇਹ ਸੌਦਾ ਵਧੀਆ ਸਟਾਰਟਿੰਗ 'ਚ ਹੁੰਦਾ ਵਾ ਦੋ ਸੀਜ਼ਨ ਦੋਸਤੋ ਤੁਹਾਡੇ ਨਿਕਲ ਜਾਂਦੇ ਇਹਦੇ ਨਾਲ ਤੇ ਅੱਗੇ ਤੁਹਾਨੂੰ ਦਿਖਾਈ ਜੀ ਹੋਰ ਸਾਡੇ ਇੱਕ ਸੈਟਅਪ ਦਿਖਾਉਨੇ ਤੁਹਾਨੂੰ ਇਹ ਵਾਲ ਜਿਹੜੀ ਜਦੋਂ ਵੀ ਨੇਰੀ ਆਉਂਦੀ ਵਿਚਾਰੀ ਥੱਲੇ ਡਿੱਗ ਜਾਂਦੀ ਹੈ ਇਹ ਵੀ ਵਿਚਾਰੀ ਬੜੀ ਉਲਝ ਰਹੀ ਆ ਕੱਲ ਆਪਾਂ ਇਹਦਾ ਵੀ ਪ੍ਰਬੰਧ ਕਰ ਦੇਣਾ ਕੋਈ ਨਾ ਕੋਈ ਹਾਂਜੀ ਤੇ ਇੱਕ ਦੋਸਤੋ ਅਸੀਂ ਇੱਕ ਪ੍ਰੈਕਟੀਕਲ ਹੋਰ ਸ਼ੁਰੂ ਕੀਤਾ ਆ ਪੂਤਨਾ ਜਿਹੜਾ ਆ ਦੇਖੋ ਬੋਤਲ ਦੇ ਵਿੱਚ ਜੇ ਤੇ ਕੋਈ ਜਗ੍ਹਾ ਨਹੀਂ ਨਾ ਹੈਗੀ ਤੇ ਬੋਤਲ 'ਚ ਪੂਤਨਾ ਵੀ ਜਿਹੜਾ ਉੱਗ ਸਕਦਾ ਤੇ ਆ ਦੇਖੋ ਤੇ ਜਿਵੇਂ ਜਿਵੇਂ ਆਪਾਂ ਇਹਦੀ ਪ੍ਰੂਨਿੰਗ ਜਾਂ ਕਹਿ ਲਓ ਕਟਿੰਗ ਕਰਦੇ ਜਾਵਾਂਗੇ ਤੇ ਇਹ ਚੰਗਾ ਭਰ ਜਾਣੀਆਂ ਬੋਤਲਾਂ ਫਿਰ ਤੁਹਾਨੂੰ ਇਹਦਾ ਅਪਡੇਟ ਦਵਾਂਗੇ ਤੇ ਇੱਕ ਦੋਸਤੋ ਅਸੀਂ ਇੱਕ ਨਵੀਂ ਜਿਹੜੀ ਅਸੀਂ ਫਿਰ ਸਬਜ਼ੀ ਲਾਈ ਆ ਕੀ ਇਹਨੂੰ ਕਹਿੰਦੇ ਆਪਾਂ ਇਹਨੂੰ ਮੀਟਰ ਫਲੀ ਕਹਿੰਦੇ ਮੀਟਰ ਫਲੀ ਕਹਿੰਦੇ ਆ ਮੀਟਰ ਫਲੀ ਚਲੋ ਦੇਖਦੇ ਆ ਮੀਟਰ ਦੀ ਹੁੰਦੀ ਕਿ ਨਹੀਂ ਹੁੰਦੀ ਚਲਾਈ ਵੀ ਆਪਾਂ ਲਾਈ ਹੋਈ ਆ ਦੇਖੋ ਇਹ ਚਲਾਈ ਕਿ ਪਾਲਕ ਲਾਲ ਨਹੀਂ ਲਾਲ ਚਲਾਈ ਲਾਲ ਚਲਾਈ ਹਰੀ ਚਲਾਈ ਤਾਂ ਹੁੰਦੀ ਆਮ ਹੀ ਉੱਗ ਜਾਂਦੀ ਏ ਬੀਜ ਦੁਕਾਨ ਤੋਂ ਲੈ ਕੇ ਆਉਂਦਾ ਤੇ ਬਾਕੀ ਦੋਸਤੋ ਇਧਰ ਆ ਆਪਣੀ ਗੰਢ ਗੋਭੀ ਜੀ ਘੱਟ ਹੀ ਹੁੰਦੀ ਹੈ ਆਪਣੇ ਇੱਧਰ ਏਰੀਏ ਦੇ ਵਿੱਚ ਗੰਢ ਗੋਭੀ ਤੇ ਆਹ ਦੇਖੋ ਨਹੀਂ ਸਾਨੂੰ ਦੁਕਾਨ ਵਾਲਾ ਕਹਿੰਦਾ ਸੀ ਨਹੀਂ ਹੋਊਗੀ ਅਸੀਂ ਉਹਦੇ ਨਾਲ ਕੀਤਾ ਸੀਗਾ ਕਮਿਟਮੈਂਟ ਕਿ ਅਸੀਂ ਤੈਨੂੰ ਪੈਦਾ ਕਰਕੇ ਦਿਖਾਵਾਂਗੇ ਤੇ ਆਹ ਸੈਟਅਪ ਬਾਰੇ ਦੋਸਤੋ ਤੁਹਾਨੂੰ ਪਤਾ ਹੀ ਹੈਗਾ ਦੱਸਿਆ ਪਹਿਲਾਂ ਵੀਡੀਓ ਦੇ ਵਿੱਚ ਵੀ ਆ ਕੋਈ ਵਾਧੂ ਪਾਈਪ ਲੈ ਕੇ ਤੁਸੀਂ ਪਾਲਕ ਦੇ ਵਿੱਚ ਹੋ ਗਈ ਆ ਇਹਨਾਂ ਪਾਈਪਾਂ ਦੇ ਵਿੱਚ ਧਨੀਆ ਵੀ ਜਿਹੜਾ ਬੜਾ ਵਧੀਆ ਨਿਕਲਿਆ ਆ ਤੇ ਇੱਧਰ ਅਸੀਂ ਜਿਹੜੀ ਆ ਸਰੋਂ ਕਿਹੜੀ ਬੀਜੀ ਆਪਾਂ ਇੱਧਰ ਗਰਮੀਆਂ ਦੇ ਸਾਗ ਵਾਲੀ ਹਨਾ ਗਰਮੀਆਂ ਸਾਗ ਵਾਸਤੇ ਅਜੇ ਨਿਕਲੀ ਨਹੀਂ ਹਾਂਜੀ ਦੇਖਦੇ ਆ ਕਦੋਂ ਤੱਕ ਨਿਕਲਦੀ ਆ ਦੇਖੋ ਕਿ ਆ ਜਿਹੜਾ ਆਪਾਂ ਉੱਪਰ ਦੇ ਆ ਲਾਇਆ ਨਾ ਪਾਈਪ ਵਿੱਚ ਧਨੀਆ ਇਹਦੇ ਸਮਤਲ ਇੱਕੋ ਦਿਨ ਹੀ ਆਪਾਂ ਲਾਇਆ ਸੀਗਾ ਜ਼ਮੀਨ ਤੇ ਵੀ ਤੇ ਪਾਈਪ 'ਚ ਵੀ ਦੋਵਾਂ ਦੀ ਗਰੋਥ ਦੇਖੋ ਇੱਕੋ ਜੀ ਆ ਉਹ ਪਾਈਪ ਵਾਲੇ ਦੀ ਵੀ ਤੇ ਜਿਹੜਾ ਜ਼ਮੀਨ 'ਚ ਲਾਇਆ ਉਹਦੀ ਵੀ ਦੇਖ ਲਓ ਦੋਸਤੋ ਇੱਥੇ ਆਪਣੇ ਇਸ ਟੈਰਸ ਕਿਚਨ ਗਾਰਡਨ ਨੂੰ ਦੇਖਣ ਵਾਸਤੇ ਸਾਡੇ ਸਬਸਕ੍ਰਾਈਬਰਸ ਜਾਂ ਹੋਰ ਵੀ ਆਪਣੇ ਸੱਜਣ ਮਿੱਤਰ ਆਉਂਦੇ ਨੇ ਤੇ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਸ਼ੌਂਕ ਸਾਡੇ ਮਨ ਦੇ ਵਿੱਚ ਤਾਂ ਹੈਗਾ ਪਰ ਸਾਡੇ ਕੋਲ ਟਾਈਮ ਨਹੀਂ ਹੈਗਾ ਦੋਸਤੋ ਟਾਈਮ ਤਾਂ ਕੱਢਣਾ ਹੀ ਪੈਣਾ ਹਰ ਚੀਜ਼ ਵਾਸਤੇ ਫਿਰ ਕੋਈ ਸਬਸਕ੍ਰਾਈਬਰ ਕਹਿ ਦਿੰਦਾ ਸਾਡੇ ਕੋਲ ਜੀ ਜਗ੍ਹਾ ਨਹੀਂ ਹੈਗੀ ਜੇ ਜਗ੍ਹਾ ਨਹੀਂ ਹੈਗੀ ਦੋਸਤੋ ਉਹਦਾ ਵੀ ਤਾਂ ਪ੍ਰਬੰਧ ਹੈਗਾ ਨਾ ਤੇ ਬਿਨਾਂ ਜਗ੍ਹਾ ਤੋਂ ਹੀ ਆਪਾਂ ਇਹ ਸਾਰੇ ਚੀਜ਼ਾਂ ਜਿਹੜੀਆਂ ਹਵਾ ਦੇ ਵਿੱਚ ਹੀ ਨੇ ਠੀਕ ਹੈ ਜੀ ਬਾਕੀ ਕੋਈ ਖਰਚੇ ਦੀ ਗੱਲ ਕਰੀਓ ਕਿ ਐਡਾ ਖਰਚਾ ਨਹੀਂ ਤੁਹਾਨੂੰ ਦੇਖੋ ਆ ਪਾਈਪ ਕਿਸੇ ਕਬਾੜੀ ਕੋਲ ਮਿਲ ਜਾਣਗੇ ਉਹ ਖਾਲੀ ਬੋਤਲਾਂ ਪੈਪਸੀ ਦੀਆਂ ਤੁਹਾਨੂੰ ਕਿੱਥੋਂ ਹਰ ਜਗ੍ਹਾ ਮਿਲ ਸਕਦੀਆਂ ਜੇ ਆਪਾਂ ਕੱਪਾਂ ਦੇ ਵਿੱਚ ਲਸਣ ਦੀ ਗੱਲ ਕੀਤੀ ਸੀ ਤੇ ਉਹ ਵੀ ਤੇ ਤੁਸੀਂ ਕੱਪ ਜਿੱਥੇ ਵਿਆਹ ਸ਼ਾਦੀ ਦਾ ਜਿੱਥੇ ਹੋ ਕੇ ਹਟਦੀ ਆ ਜੇ ਆਪਾਂ ਇੱਕ ਦੋਸਤੋ ਗੱਲ ਮੈਂ ਇੱਕ ਕਹਾਂਗਾ ਕਿ ਸ਼ੌਂਕ ਤੇ ਜਿਹੜਾ ਸ਼ਰਮ ਦਾ ਕੋਈ ਮੇਲ ਨਹੀਂ ਹੁੰਦਾ ਜੇ ਸ਼ੌਂਕ ਹੈ ਤਾਂ ਸ਼ਰਮ ਛੱਡਣੀ ਪੈਣੀ ਆ ਤੇ ਸਾਨੂੰ ਮੈਨੂੰ ਕਈ ਵਾਰ ਹੁੰਦਾ ਜਿਵੇਂ ਕੋਈ ਵਿਆਹ ਸ਼ਾਦੀ ਜਾਂ ਸਾਡੇ ਆਂਢ ਗੁਆਂਢ ਹੋ ਕੇ ਹਟਿਆ ਹੁੰਦਾ ਮੈਨੂੰ ਦੋਸਤੋ ਕੋਈ ਸ਼ਰਮ ਨਹੀਂ ਹੁੰਦੀ ਮੈਂ ਉੱਥੋਂ ਜਿਹੜਾ ਵੇਸਟ ਮਟੀਰੀਅਲ ਕਲੈਕਟ ਕਰ ਲੈਂਦਾ ਉਹਨੂੰ ਦੁਬਾਰਾ ਆਪਾਂ ਰੀਯੂਜ਼ੇਬਲ ਕਰ ਲੈਂਦੇ ਹਾਂ ਆਓ ਜੀ ਅੱਗੇ ਆਪਾਂ ਹੋਰ ਲੈ ਕੇ ਆਂਦੀਆਂ ਇਹ ਆਪਣੇ ਇੱਧਰ ਆਪਣੇ ਦੁਆਬੇ ਵਿੱਚ ਨਹੀਂ ਲੋਕੀ ਜ਼ਿਆਦਾ ਲਾਉਂਦੇ ਇਹਨੂੰ ਕਹਿੰਦੇ ਗੁਵਾਰੇ ਦੀਆਂ ਫਲੀਆਂ ਇਹ ਇੱਧਰ ਫਿਰੋਜ਼ਪੁਰ ਵਾਲੀ ਸਾਈਡ ਤੇ ਹੁੰਦੀਆਂ ਆ ਦੇਖੋ ਆ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਆ 5-6 ਬੂਟੇ ਟ੍ਰਾਇਲ ਬੇਸ ਤੇ ਹੀ ਲੈ ਕੇ ਆਂਦੇ ਆਪਾਂ ਲਗਾਏ ਆ ਦੇਖੋ ਆਪਾਂ ਗੁਵਾਰੇ ਦੀਆਂ ਫਲੀਆਂ ਵੀ ਖਾਵਾਂਗੇ ਆਪਣੇ ਖਾਣ ਯੋਗ ਬਾਕੀ ਦੋਸਤੋ ਇੱਕ ਗੱਲ ਹੋ ਰਹੀ ਹੈ ਕਿ ਸਾਨੂੰ ਗਰੋ ਬੈਗਸ ਬਾਰੇ ਬਾਰ-ਬਾਰ ਪੁੱਛਿਆ ਜਾਂਦਾ ਜਿਵੇਂ ਤੁਸੀਂ ਕਿੱਥੋਂ ਲੈ ਕੇ ਆਉਣੇ ਆ ਕਿੱਥੋਂ ਗਰੋ ਬੈਗਸ ਲਿਆਉਂਦੇ ਆ ਕਿਉਂਕਿ ਜੇ ਛੱਤ ਉੱਪਰ ਤੁਸੀਂ ਗਾਰਡਨਿੰਗ ਕਰਨੀ ਹੈ ਤੁਹਾਨੂੰ ਗਰੋ ਬੈਗਸ ਲਾਉਣੇ ਹੀ ਪੈਣੇ ਆ ਬਾਕੀ ਦੋਸਤੋ ਤੁਹਾਡੇ ਨਾਲ ਗੱਲ ਹੋਰ ਸ਼ੇਅਰ ਕਰਾਂਗੇ ਜ਼ਿਆਦਾਤਰ ਅਸੀਂ ਜਿਹੜੀ ਗਾਰਡਨਿੰਗ ਵੀਡੀਓਸ ਆ ਅਸੀਂ ਉਹ ਆਪਣੇ ਹਿੰਦੀ ਵਾਲੇ ਚੈਨਲ ਗ੍ਰੀਨ ਲਾਈਵ ਡਾਇਰੀਜ਼ ਤੇ ਪਾਉਂਦੇ ਆ ਕੁਛ ਲੋਕਾਂ ਸਾਨੂੰ ਕਮੈਂਟ ਵੀ ਆਉਂਦੇ ਵੀ ਤੁਸੀਂ ਸਰਦਾਰ ਹੋ ਉੱਥੇ ਹਿੰਦੀ ਕਿਉਂ ਬੋਲਦੇ ਹੋ ਦੋਸਤੋ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਆਪਾਂ ਪੰਜਾਬੀ ਵਾਲਾ ਚੈਨਲ ਤਾਂ ਆਪਣਾ ਹੈਗਾ ਜਦੋਂ ਆਪਾਂ ਆਪਣੀ ਗੱਲ ਨੂੰ ਕਨਵੇ ਕਰਨਾ ਜ਼ਿਆਦਾ ਲੋਕਾਂ ਤੱਕ ਪਹੁੰਚਾਉਣਾ ਆ ਤਾਂ ਦੋਸਤੋ ਆਪਾਂ ਨੂੰ ਉਹ ਲੈਂਗੁਏਜ ਜਿਹੜੀ ਬਰੋਡ ਵਰਤੀ ਜਾਂਦੀ ਹੈ ਉਹ ਯੂਜ਼ ਕਰਨੀ ਹੀ ਪਏਗੀ ਮੇਰੇ ਖਿਆਲ ਨਾਲ ਕੋਈ ਇਹ 'ਚ ਕੋਈ ਐਡਾ ਵੱਡਾ ਕੋਈ ਗੁਨਾਹ ਨਹੀਂ ਕਿ ਜੇ ਆਪਾਂ ਹਿੰਦੀ ਵਿੱਚ ਆਪਣੀ ਗੱਲ ਨੂੰ ਰੱਖ ਦਿੰਦੇ ਹਾਂ ਤਾਂ ਜ਼ਿਆਦਾ ਲੋਕਾਂ ਤੱਕ ਉਹ ਗੱਲ ਪਹੁੰਚ ਜਾਂਦੀ ਆ ਆਓ ਦੋਸਤੋ ਇੱਕ ਨਵਾਂ ਸੈਟਅਪ ਅਸੀਂ ਜਿਹੜਾ ਤਿਆਰ ਕੀਤਾ ਦਿਖਾਈਏ ਅੱਜ ਅਸੀਂ ਆਪਣੇ ਹਿੰਦੀ ਵਾਲੇ ਚੈਨਲ ਵਾਸਤੇ ਦੋਸਤੋ ਵੀਡੀਓ ਬਣਾਈ ਕਿ ਮਿਰਚਾਂ ਜਿਹੜੀਆਂ ਨੇ ਕਿਸ ਤਰ੍ਹਾਂ ਤੁਸੀਂ ਗਮਲੇ ਵਿੱਚ ਇੰਨੀ ਵੱਧ ਤਾਦਾਦ ਵਿੱਚ ਪੈਦਾ ਕਰ ਸਕਦੇ ਹੋ ਅਤੇ ਉਹਦਾ ਅਸੀਂ ਇਹ ਸੈਟਅਪ ਲਾਇਆ ਮੈਂ ਦਮਨ ਨੂੰ ਕਹਿੰਦਾ ਦਮਨ ਦੂਰੋਂ ਬੱਚੂ ਸਾਰਾ ਦਿਖਾ ਦੇ ਇੱਕ ਵਾਰ ਇਹ ਸਟੈਂਡ ਬਾਅਦ 'ਚ ਅਸੀਂ ਉੱਥੇ ਲੈ ਜਾਣਾ ਜੀ ਅਤੇ ਇੱਕ ਅਸੀਂ ਆਹ ਜਿਹੜਾ ਇਹ ਆਹ ਨਵਾਂ ਵੀ ਨੈਟ ਸ਼ੇਡ ਲਾ ਦਿੱਤਾ ਜਿਹਨੂੰ ਅਸੀਂ ਪਿੱਛੇ ਕੀਤਾ ਸੀ ਆਹ ਲਓ ਜੀ ਬਾਕੀ ਜਿਹੜਾ ਸਾਡਾ ਗ੍ਰੀਨ ਨੈਟ ਸ਼ੇਡ ਪਹਿਲਾਂ ਸੀ ਦੋਸਤੋ ਸਟੀਲ ਵਾਲੇ ਪਾਈਪਾਂ 'ਤੇ ਉਹ ਥੋੜ੍ਹਾ ਕੋਸਟਲੀ ਸੀ ਅਤੇ ਜਲਦੀ ਇੱਕ ਵੀਡੀਓ ਨੈਕਸਟ ਵੀਕ ਹਿੰਦੀ ਵਾਲੇ ਚੈਨਲ 'ਤੇ ਆਪਣੀ ਆ ਜਾਣੀ ਜਿਹਦੇ ਵਿੱਚ ਕਿ ਬਿਲਕੁਲ ਸਸਤਾ ਗ੍ਰੀਨ ਨੈਟ ਸ਼ੇਡ ਤੁਸੀਂ ਜਿਹੜਾ ਖਿੱਚ ਕੇ ਬੰਦ ਹੋਊਗਾ ਔਰ ਖੁੱਲੂਗਾ ਕਿਵੇਂ ਬਣਾ ਸਕਦੇ ਹਾਂ ਅਤੇ ਅੱਗੇ ਜੀ ਤੁਹਾਨੂੰ ਉਹ ਪੋਰਸ਼ਨ ਜਿਹੜਾ ਮੈਂ ਸਾਹਮਣਾ ਥੋੜ੍ਹਾ ਦਿਖਾਉਣਾ
ਉੱਥੇ ਵੀ ਆਪਾਂ ਜਿਹੜੇ ਹੁਣ ਗਾਰਡਨਿੰਗ ਜਿਹੜੀ ਕਰਨੀ ਸ਼ੁਰੂ ਕਰ ਦੇਣੀ ਆ। ਬਾਕੀ ਦੋਸਤੋ ਇੱਕ ਗੱਲ ਹੈ ਕਿ ਜਗ੍ਹਾ ਤੁਹਾਡੇ ਘਰ ਵਿੱਚ ਕੁਛ ਇਸ ਤਰ੍ਹਾਂ ਦੀ ਬਣੀ ਹੋਵੇ ਤਾਂ ਜਮਾਂ ਹੀ ਇੱਕ ਸਵਰਗ ਦਾ ਅਹਿਸਾਸ ਹੋ ਜਾਂਦਾ ਆ। ਜੇ ਤੁਹਾਡਾ ਕੋਈ ਮਾਈਂਡ ਵਿੱਚ ਕੋਈ ਟੈਨਸ਼ਨ ਥੋੜ੍ਹੀ ਬਹੁਤੀ, ਤੁਸੀਂ ਇੱਦਾਂ ਆ ਜਾਓ ਆਪਣੀ ਗ੍ਰੀਨਰੀ ਦੇ ਵਿੱਚ ਅਤੇ ਬਿਲਕੁਲ ਤੁਹਾਡਾ ਮਾਈਂਡ ਇੱਕ ਰੀਫਰੈਸ਼ ਹੋ ਜਾਂਦਾ। ਅਤੇ ਕੋਸ਼ਿਸ਼ ਕਰਿਆ ਕਰੀਏ ਕਿ ਆਪਾਂ ਇਹਨਾਂ ਚੀਜ਼ਾਂ ਨੂੰ ਇਹ ਗ੍ਰੀਨਰੀ ਜ਼ਰੂਰ ਘਰਾਂ 'ਚ ਬਣਾਈਏ। ਜਿੰਨੀ ਵੀ ਤੁਹਾਡੇ ਕੋਲ ਜਗ੍ਹਾ ਹੈਗੀ ਹੈ, ਇੱਕ ਗਮਲੇ ਜੋਗੀ, ਦੋ ਗਮਲੇ ਜੋਗੀ, 10 ਗਮਲੇ ਜੋਗੀ, ਤੁਸੀਂ ਇਹ ਜ਼ਰੂਰ ਕਰੋ। ਇਹ ਤੁਹਾਡੇ ਦੋਸਤੋ ਜੇ ਗੱਲ ਕਰੀਏ ਨਾ ਬੂਟਿਆਂ ਦੀ, ਇਹ ਦੋਸਤੋ ਤੁਹਾਡੇ ਕਹਿ ਲਈਏ ਨਾ ਸਾਇਲੈਂਟ ਫਰੈਂਡਸ ਹੁੰਦੇ ਨੇ, ਸਾਇਲੈਂਟ ਤੁਹਾਡੇ ਮਿੱਤਰ ਹੁੰਦੇ ਨੇ, ਤੁਹਾਡੀਆਂ ਨਾਲ ਗੱਲਾਂ ਵੀ ਕਰਦੇ ਨੇ, ਤੁਹਾਡੀਆਂ ਗੱਲਾਂ ਸਮਝਦੇ ਵੀ ਨੇ। ਬਸ ਲੋੜ ਹੈ ਥੋੜ੍ਹੇ ਜਿਹੇ ਪਿਆਰ ਦੀ, ਤੁਹਾਨੂੰ ਕੋਈ ਜ਼ਿਆਦਾ ਖਾਦ ਨਹੀਂ ਪਾਉਣੀ ਪੈਣੀ ਇਹਨਾਂ ਨੂੰ, ਇਹਨਾਂ ਦੀ ਕੇਅਰ ਕਰੋ, ਇਹ ਤੁਹਾਨੂੰ ਵੱਧ ਤੋਂ ਵੱਧ ਜਿਹੜੀ ਫਰੂਟਿੰਗ ਦੇਣਗੇ। ਆ ਜਾਓ ਜੀ ਅੱਗੇ ਚੱਲੀਏ ਆਪਾਂ ਉਸ ਪੋਰਸ਼ਨ ਦੇ ਵਿੱਚ। ਬਾਕੀ ਦੋਸਤੋ ਇੱਧਰ ਸੈਟਅਪ ਅਸੀਂ ਤਿਆਰ ਕਰਦੇ ਪਏ ਹਾਂ, ਇਹਦੇ ਵਿੱਚ ਆਹ ਤੁਹਾਨੂੰ ਦਿਖਾਈ ਚੁੱਕੇ ਅਸੀਂ ਰੁੱਤਾਂ, ਦੇਸੀ ਮਹੀਨੇ ਅਤੇ ਅੰਗਰੇਜ਼ੀ ਮਹੀਨੇ। ਦੁਬਾਰਾ ਫਿਰ ਰਿਪੀਟ ਕਰਦੇ ਨੇ, ਕੋਈ ਕਈ ਵਿਊਰਸ ਤੱਕ ਸਾਡੀ ਉਹ ਵੀਡੀਓ ਨਾ ਗਈ ਹੋਵੇ ਤਾਂ ਇੱਥੋਂ ਦੇਖ ਸਕਦੇ ਨੇ ਦੋਸਤੋ। ਇਹ ਆਪਾਂ ਬਣਵਾਇਆ ਰੁੱਤਾਂ ਦੇਸੀ ਅਤੇ ਅੰਗਰੇਜ਼ੀ ਮਹੀਨੇ। ਕਈ ਵਾਰ ਸਾਨੂੰ ਦੇਸੀ ਮਹੀਨੇ ਪਤਾ ਹੀ ਨਹੀਂ ਹੁੰਦੇ, ਇੱਥੇ ਸਿੱਧਾ ਪਤਾ ਲੱਗ ਜਾਣਾ ਦਸੰਬਰ ਔਰ ਜਨਵਰੀ ਵਿੱਚ ਜਿਹੜਾ ਹੈਗਾ ਆ ਪੋਹ ਆਉਂਦਾ ਆ, ਅਤੇ ਇਸੇ ਤਰੀਕੇ ਦਾ ਜੇ ਫਰਵਰੀ ਦੇ ਮਾਰਚ 'ਚ ਫੱਗਣ ਆਉਂਦਾ, ਇਹ ਬੱਚੇ ਵੀ ਦੋਸਤੋ ਨੂੰ ਯਾਦ ਕਰ ਸਕਦੇ ਨੇ। ਅਤੇ ਕੁਛ ਨਵੇਂ ਪਰਾਹੁਣੇ ਜੀ ਆਪਣੇ ਇੱਧਰ ਆਪਾਂ ਦੋਸਤੋ ਇੱਕ ਹੋਰ ਤੁਹਾਡੇ ਨਾਲ ਅਪਡੇਟ, ਆਹ ਡਰੰਮ ਜਿਹੜੇ ਦੋਸਤੋ ਮਾਰਕੀਟ 'ਚ ਸਾਢੇ 400 ਦੇ ਵਿੱਚ ਮਿਲ ਜਾਂਦੇ ਨੇ, ਜੇ ਕਿਤੇ ਹੋਲਸੇਲ ਤਰੋ ਸ਼ਾਇਦ ਕੀ ਪਤਾ ਸਸਤੇ ਮਿਲ ਜਾਣ, ਅਸੀਂ ਇਹ ਲੈ ਆਉਂਦੇ। ਇਹਨਾਂ ਦਾ ਬੈਨੀਫਿਟ ਦੋਸਤੋ ਕੀ ਆ ਕਿ ਇਹਨਾਂ ਦਾ ਕੜਾ ਲੱਗਾ ਇੱਥੇ, ਨਾ ਸਾਨੂੰ ਕੱਟਣੇ ਪੈਂਦੇ। ਉਹਦੇ ਮੁਕਾਬਲੇ ਜਿਹੜੇ ਡਰੰਮ ਜਿੰਨਾਂ 'ਚ ਅਸੀਂ ਆਹ ਕਮਾਦ ਲਾਇਆ, ਇਹਨਾਂ 'ਚ ਕਮਾਦ ਲਾਇਆ, ਪਰ ਇਹ ਡਰੰਮ ਥੋੜ੍ਹੇ ਵਿੰਗੇ ਹੁੰਦੇ ਪਏ, ਖੂਬਸੂਰਤੀ ਖਰਾਬ ਹੁੰਦੀ ਪਈ ਆ। ਸੋ ਅਸੀਂ ਇਹਨਾਂ ਦੀ ਥਾਂ 'ਤੇ ਆਹ ਕੰਸੀਡਰ ਕੀਤੇ, ਜਿਵੇਂ ਨਿੰਬੂਆਂ ਦਾ ਬੂਟਾ ਲਾਇਆ। ਇਹ ਸਾਡੇ ਮਾਸਟਰ ਜੀ ਸਰਦਾਰ ਸੁਖਦੇਵ ਸਿੰਘ ਸੰਧੂ ਜੀ, ਰਿਟਾਇਰਡ ਪ੍ਰਿੰਸੀਪਲ, ਉਹ ਸਾਨੂੰ ਗਿਫਟ ਕਰਕੇ ਗਏ ਸੀ ਇਹ ਨਿੰਬੂਆਂ ਦਾ ਬੂਟਾ। ਅਤੇ ਅੱਗੇ ਤੋਂ ਅਸੀਂ ਇਸ ਕੰਟੇਨਰ ਵਿੱਚ ਹੀ ਜਿਹੜਾ ਗਾਂ ਲਾਉਣੇ ਆ। ਇਹ ਦੋਸਤੋ ਇੱਕ ਧਰੇਕ ਉਗਾਈ ਸੀ ਕਿ ਸਾਡਾ ਦਿਲ ਨਹੀਂ ਕੀਤਾ ਪੁੱਟ ਕੇ ਸੁੱਟਣ ਲਈ, ਮੈਂ ਲਾ ਦਿੱਤੀ, ਚਲੋ ਜਿੰਨਾ ਚਿਰ ਹੋਊਗੀ ਠੀਕ ਆ, ਬਾਕੀ ਦੇਖ ਲਾਂਗੇ ਜਦੋਂ ਵੱਡੀ ਹੋ ਜੂਗੀ ਆਪਾਂ ਪੁੱਟ ਕੇ ਮੋਟਰ 'ਤੇ ਲਾਵਾਂਗੇ। ਬਾਕੀ ਦੋਸਤੋ ਅਸੀਂ ਹਾਂਜੀ ਚੱਲਦਾ ਪਿਆ ਨਾ। ਬਾਕੀ ਦੋਸਤੋ ਆਹ ਤੁਹਾਡੇ ਨਾਲ ਜਿਹੜੀ ਗੱਲ ਇੱਕ ਹੋਰ ਅਸੀਂ ਸ਼ੇਅਰ ਕਰਨੀ ਆ, ਅੱਜ ਤੁਹਾਨੂੰ ਦਿਸਦੀ ਹੋਣੀ ਆ, ਦਮਨ ਇੱਧਰ ਦਿਖਾ, ਅਸੀਂ ਆਹ ਮੋਟਰ ਜਿਹੜੀ ਲਵਾਈ ਆ ਦੋਸਤੋ, ਇਹਦੇ ਬਾਰੇ ਡਿਟੇਲਡ ਵੀਡੀਓ ਆਪਾਂ ਪਾਵਾਂਗੇ ਕਿ ਕਿਵੇਂ ਇਹ ਸਿਸਟਮ। ਦੋਸਤੋ ਅਸੀਂ ਫੁਹਾਰੇ ਜਿਹੜੇ ਆ 1, 2, 3 ਅਤੇ 4 ਅਤੇ 5 ਇੰਸਟਾਲ ਕਰ ਦਿੱਤੇ ਨੇ, ਅਤੇ ਇਹਨਾਂ ਦੀ ਇੱਕ ਫੋਗ ਜੀ ਬਣ, ਜਦੋਂ ਐਕਸਟ੍ਰੀਮ ਜਦੋਂ ਗਰਮੀ ਹੋਊਗੀ ਨਾ ਜਦੋਂ ਇਹ ਉਦੋਂ ਚੱਲਣਗੇ, ਉਦੋਂ ਇੱਕ ਠੰਡਕ ਬਣਾ ਦੇਣਗੇ ਦੋਸਤੋ, ਕਿਉਂਕਿ ਆਪਾਂ ਇਹਨਾਂ ਨੂੰ ਪਲਾਂਟਸ ਨੂੰ ਐਜ਼ ਏ ਹਿਊਮਨ ਜਿਹੜਾ ਆਪਾਂ ਨੂੰ ਟ੍ਰੀਟ ਕਰਨਾ ਪੈਣਾ ਆ, ਇਹ ਫਿਰ ਹੀ ਆਪਾਂ ਨੂੰ ਕੁਛ ਨਾ ਕੁਛ ਦੇਣਗੇ, ਸਾਡੇ ਤੋਂ ਇਹੀ ਆਸ ਰੱਖਦੇ ਨੇ। ਕਿਉਂਕਿ ਜਿਹੜੇ ਪਲਾਂਟਸ ਪੋਟਸ ਵਿੱਚ ਦੋਸਤੋ ਇਹ ਥੋੜ੍ਹੇ ਜਿਹੇ ਨਾਜ਼ੁਕ ਹੁੰਦੇ ਆ ਆਮ ਜਿਹੜੇ ਜ਼ਮੀਨ 'ਤੇ ਉੱਗਣ ਵਾਲੇ ਪਲਾਂਟਸ ਨਾਲੋਂ, ਅਤੇ ਆਹ ਤੁਹਾਡੇ ਸਾਹਮਣੇ ਜਿਹੜਾ ਹੁਣ ਇਹ ਜਿਹੜੇ ਆਪਾਂ ਫੁਹਾਰੇ ਜਾਂ ਕਹਿ ਲਓ ਫੋਗ ਜਿਹੜਾ ਆਪਾਂ ਚਲਾ ਦੇਣਾ, ਕਰਿਓ ਔਨ ਜਰਾ। ਲਓ ਦੋਸਤੋ ਆਪਣੇ ਫੁਹਾਰੇ ਜਿਹੜੇ ਚੱਲ ਪਏ, ਆ ਫੁਹਾਰੇ ਨਹੀਂ ਪਰ ਇਹਨੂੰ ਫੋਗ ਕਹਿ ਸਕਦੇ, ਫੋਗ ਨਿਕਲਦੀ ਇਹਨਾਂ ਵਿੱਚੋਂ। ਆਹ ਦੇਖੋ ਦੋਸਤੋ ਪੂਰੀ ਜਿਹੜੀ ਇੱਕ ਫੋਗ ਬਣਦੀ ਪਈ, ਜਿਹੜੀ ਕਿ ਇਹਨਾਂ ਵਾਸਤੇ ਬਹੁਤ ਵਧੀਆ ਇਹਨਾਂ ਪਲਾਂਟਸ ਲਈ, ਕਿਉਂਕਿ ਛੱਤ ਉੱਪਰ ਹਮੇਸ਼ਾ ਹੀ ਜਿਹੜੀ ਗਰਮੀ ਜ਼ਿਆਦਾ ਹੁੰਦੀ ਆ, ਅਤੇ ਇਹਨਾਂ ਵਾਸਤੇ ਇੱਕ ਨਿਯਮਤ ਆ। ਦੋਸਤੋ ਇਹ ਸੀ ਸਾਡੇ ਗਾਰਡਨ ਦਾ ਇੱਕ ਓਵਰਵਿਊ, ਅਤੇ ਆਹ ਮਿਰਚਾਂ ਜਿਹੜੀਆਂ ਅਸੀਂ ਹਿੰਦੀ ਚੈਨਲ 'ਤੇ ਵੀਡੀਓ ਪਾਉਣ ਵਾਸਤੇ ਅਸੀਂ ਜਿਹੜਾ ਇਹ ਸੈਟਅਪ ਲਾਇਆ, ਤੁਹਾਨੂੰ ਪਹਿਲਾਂ ਵੀ ਦੱਸਿਆ, ਦੇਖੋ ਤੁਸੀਂ ਵੀ ਧਿਆਨ ਨਾਲ, 4.5 ਇੰਚ ਤੋਂ ਉੱਪਰ ਮਿਰਚ ਦੋਸਤੋ ਸਾਰੀ ਇਹ ਛੱਤ ਉੱਪਰ ਹੀ ਪੈਦਾ ਕੀਤੀ ਹੈ। ਸੋ ਦੋਸਤੋ ਤੁਸੀਂ ਵੀ ਗਾਰਡਨਿੰਗ ਸ਼ੁਰੂ ਕਰੋ, ਕੋਈ ਅਗਰ ਤੁਹਾਨੂੰ ਗਾਰਡਨਿੰਗ ਦੇ ਰਿਲੇਟਡ ਪ੍ਰੋਬਲਮਸ ਹੈਗੀਆਂ, ਅਤੇ ਆਪਾਂ ਇੱਕ ਟੈਲੀਗ੍ਰਾਮ ਗਰੁੱਪ ਬਣਾਇਆ ਦਾ ਗ੍ਰੀਨ ਅਰਥ ਟੀਮ, ਉਹਦਾ ਲਿੰਕ ਜਿਹੜਾ ਮੈਂ ਦੋਸਤੋ ਆਪਣਾ ਪਾਇਆ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਤੁਸੀਂ ਉੱਥੇ ਜਾ ਕੇ ਸਾਡੇ ਨਾਲ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ਾਮਿਲ ਹੋ ਸਕਦੇ ਹਾਂ। ਬਾਕੀ ਦੋਸਤੋ ਤੁਹਾਡੀ ਇਨਫੋਰਮੇਸ਼ਨ ਵਾਸਤੇ ਕਿ ਗਾਰਡਨਿੰਗ ਨਾਲ ਸੰਬੰਧਿਤ ਜ਼ਿਆਦੀਆਂ ਵੀਡੀਓ ਸਾਡੇ ਇਸ ਚੈਨਲ ਯੂਟਿਊਬ ਚੈਨਲ ਗ੍ਰੀਨ ਲਾਈਫ ਡਾਇਰੀਜ਼ 'ਤੇ ਹੀ ਦੋਸਤੋ ਹਿੰਦੀ ਵਿੱਚ ਆਇਆ ਕਰਨਗੀਆਂ, ਪੰਜਾਬੀ ਵਿੱਚ ਜ਼ਿਆਦਾਤਰ ਆਪਣੇ ਪਰਸਨਲ ਵਲੌਗਸ ਹੋਇਆ ਕਰਨਗੇ। ਅਸੀਂ ਕੁਛ ਜਿੱਥੇ ਅਸੀਂ ਘੁੰਮਣ ਜਾਵਾਂਗੇ, ਜਿੱਥੇ ਕੋਈ ਜਗ੍ਹਾ ਅਸੀਂ ਦੇਖਾਂਗੇ ਤੁਹਾਨੂੰ ਦਿਖਾਵਾਂਗੇ, ਕੁਛ ਸਾਨੂੰ ਜਿੱਥੇ ਵਧੀਆ ਕੰਟੈਂਟ ਲੱਗੇਗਾ ਉਹ ਤੁਹਾਡੇ ਨਾਲ ਅਸੀਂ ਆਪਣੇ ਇਸ ਚੈਨਲ ਅਵਤਾਰ ਸਿੰਘ ਸੰਧੂ 'ਤੇ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਦੋਸਤੋ ਸਾਡੇ ਜਿਹੜੇ ਭੈਣ ਭਰਾ ਇਸ ਚੈਨਲ 'ਤੇ ਪਹਿਲੀ ਵਾਰ ਆਏ ਨੇ, ਉਹਨਾਂ ਦੀ ਗੁਜ਼ਾਰਿਸ਼ ਹੈ ਕਿ ਅਗਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ ਜੀ, ਅਤੇ ਨਾਲ ਹੀ ਤੁਸੀਂ ਬੈਲ ਵਾਲਾ ਆਈਕਨ ਪ੍ਰੈਸ ਕਰ ਲੈਣਾ ਤਾਂ ਕਿ ਤੁਹਾਨੂੰ ਜਿਹੜਾ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦਾ ਅਪਡੇਟ ਮਿਲਦਾ ਰਹੇ। ਸੋ ਦੋਸਤੋ ਇਜਾਜ਼ਤ ਲੈਂਦੇ ਹਾਂ, ਫਿਰ ਮਿਲਾਂਗੇ ਕਿਸੇ ਨਵੀਂ ਵੀਡੀਓ ਵਿੱਚ ਨਵੇਂ ਕੰਟੈਂਟ ਦੇ ਨਾਲ। ਤਦ ਤੱਕ ਛੋਟਿਆਂ ਨੂੰ ਪਿਆਰ, ਵੱਡਿਆਂ ਨੂੰ ਸਤਿਕਾਰ, ਅਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।